सत श्री अकाल जी सारे। मैं अमनदीप कौर हाजिर हाँ जी थोड़ी बी ए फस्ट ईयर की पंजाबी की क्लास के नाल। साड़ी इस चल रही पंजाबी की क्लास के असी कर रहे हैं जी भाई गुरदास जी को। भाई गुरदास जी के पोएम जो रचनावां सानू दित्तियां हन उन्होंने असी तकरीबन बहुत सारी रचनावां कर चुके हैं। तो यह जो रचनावां आ अज साढ़े को पूर्ण हो जाएगियां। इन्होंने जो लास्ट बचनिया हुई रचनावान हैं वो आप अज की क्लास के करना होंगे। सो कल जी सा क्लास से उस भाई गुरदास जी दचनावान सी वो कीतियां सी जी के भला भला आप भला सब जग भला। ठीक है, पहली यह सी जी जिस उन्होंने भले मनुख के बारे में दसिया कि जो मनुख भला हुंदा है उसनू सारे संसार ही भला नज़र आता है, तो जो आप बुरा है उसनू सारे के सारे बुरे ही नज़र आते हैं। जिदे विच उन्होंने सानू दो जने दे उदाहरण दिते सी, युधिष्ठर दी ते दुर्योधन दी। युधिष्ठर जिहड़ा कि सारिआं नू ही भला समझदा है, आप भला है उसनू सारे भले ही नज़र आते हैं, तो दुर्योधन जो आप बुरा है उसनू सारे के सारे बुरे ही नज़र आते हैं। सो यहाँ असी एता दो घटने उदाहरण लैके ये शब्द किया। उस तो बाद जरा असीता जी अगला शब्द के मतलब इत परवासे रहन कुड़ूंगा, कि जेकर सानू पता है कि किसी की बुराई के कारण अंत के समय उसका उधार हो गया तो सानू भी उसकी तरह बुरे काम नहीं करने चाहिए। जिस विच असी अलग अलग उदाहरण लिखिया सी, पहली उदाहरण ले सी जी असी जड़ी पूतना दाई थी जी कृष्ण जी ने जड़ा दुध के रूप में जहर पिलाई सी, पर कृष्ण जी की शो प्राप्त करके उसका उधार हो गया सी। उस तो बाद असी जी कनिका नाम की वेशवा सी उसकी उदाहरण ले सी जिस दे कर जड़ा जिसका विआह अजामल नाल होया सी, ते उसके घर जो पुत्र पैदा होया सी जिसका नारायण नाम रख्या गया सी, ते उसका नाम लैन के कारण उन्होंने उधार जिहड़ा हो गया सी। उस तो बाद असी जी लई सी उदाहरण जी ऋषि वाल्मीकि जी दी जिन्होंने सच्चे गुरु की सिक्ख्या प्राप्त करवाउण दे नाल उन्होंने जिहड़ा मतलब डाके मारदा जिहड़ा काम सी उह छड्ड दित्ता सी, ते सच्चा गुरु मिलन के कारण वह एक बहुत वड्डे ऋषि के रूप में साडे सामने आए सन। सो इस तरह के जो उदाहरण असी लईआं सी ते जिहदा मतलब यह दस्सिया सी कि इन्हां नूं देख के सानूं इह नहीं करना चाहिए कि जे जड़ी पूतना है वह जहर पिलाई सी तां असीं वी लोकां नूं जहर पिलाउण लग जाइए, जे गणिका वेशवा सी तां असीं वी लोकां दे घर घर जा के पाप कमाईए, जे वाल्मीक ने पहलां डाके मारे सन ते असीं वी चोरियां करन लग जाइए तो साडा वी उद्धार हो जाएगा, अजिहा नहीं हो सकता। ते उन्हां उस समय उन्हां नूं सच्चे गुरु की शरण मिलन के कारण उन्हां दा उद्धार हो गया सी, पर अज वर्तमान समा है तो वर्तमान समय में अजिहा कदे भी संभव नहीं है, क्योंकि मनुख हमेशा ही मन में कुछ होर रखता है, मुँह तो कुछ होर कहता है। सो अजिहे मनुख का उद्धार कदे भी नहीं हो सकता, मतलब सानू जिहड़ा है बुरे काम नहीं करने चाहिए। सो उस तो बाद असी जिहड़ा अगला शब्द दिता सी जी कंचन लोह नहीं इक वन्ना, जिदे विच उन्होंने दस्सिया सी कि सोना ते लोहा जिहड़ा है ये इको ही रूप दे नहीं हन, इन्हां दा रूप अलग अलग है ते ये अपनी अपनी जगह ते अपनी अपनी महत्ता रखते हैं। सो ये शब्द असी साडी कल दी क्लास विच कीते सी, अज असी जिहड़े अगला शब्द तुहाडी क्लास दे विच लैके हाजिर होए हां उन्हां दे विचों पहला शब्द है जी भला भला बुरा प्रकृति सुभाए, कि भला ते बुरा दोनों ही जिहड़े सुभा हन वो कुदरती रूप में मनुख के होंगे हैं। जिहड़ा मनुख भला हुंदा है उस दे विच कुदरती यह गुण हुंदा है कि वह दूसरों का भला ही सदा करता है, तो जिहड़ा बुरा हुंदा है वह सदा ही दूसरों की बुराई ही करन दे बारे में सोचता है। भला मनुख जिहड़ा हुंदा है उस तो बुराई हो ही नहीं पाती, तो जिहड़ा बुरा हुंदा है उस दे अंदर भलाई कदे टिक के नहीं बैठ सकती। सो इस तरह दी उदाहरण जिहड़ियां हन भाई गुरदास जी ने इस शब्द विच दित्तियां हन। सो आपां नाल दे नाल शब्द करिए ते नाल दे नाल इस दी प्रसंग सत व्याख्या भी करते हैं। सो चलते हैं जी आज दी क्लास शुरू करिए शब्द दे नाल भला जिहड़ा है भला बुरा प्रकृत सुभाए। सो कहिंदे पाणी पत्थर लीक ज्यो, पाणी पत्थर पानी
पूरा प्रकृत प्रकृत सुभाए पला बुरा प्रकृत सुभाए वैना टिकदा पले चित वैन टिकदा पले चित हेतू ना टिके बुरे मन आए हेतू ना टिके बुरे मन आए पला ना हेतु विसार का पला ना हेतु विसार का इन्दे बुरा ना वैर मनो विसाए बुरा ना वैर मनो हो विसराए बुला ब्राह्मणों विसराए आस न पूछे दोहा दी आस न पूछे दोहा दी दुर्मत अंत लिखाए अंत लिखाए पले बुरा ना होवे पल है बुरा ना होवे पल है बुरा ना होवे बुर है पला ना वैर कदे टिकता नहीं है मतलब जो भला मनुख है उसके अंदर
बुराई किसी के प्रति वैर जिहड़ा है वह पानी की लीक वांग टिकदा नहीं है। असी पानी के उत्ते लीक मार के देखिए वह कदे टिकूगी नहीं। सो इस तरह ही भले मनुख के मन के कहते पानी की लीक की तरह जिहड़ा वैर है बुराई जिहड़ी है वह कदे भी टिक के नहीं बैठती। तो दूसरे पास कहते जिहड़ा हेठ ना टिके बुरे मन आए ते जिहड़ा बुरा मनुख हुंदा है उस दे मन दे विच कहिंदे पत्थर दी लीक वांग जिहड़ी बुराई है वह पक्की रहती है ते वह किसी दा हित जिहड़ा है वह नहीं कर सकता। उस बुराई जिहड़ी वैर जिहड़ा बुरे मनुख दे अंदर पत्थर ते बनी हुई लकीर दे वांग पक्का हो जाता है टिक जाता है ते वह कदे भी किसी दा जिहड़ा हित है मतलब किसी दा भला है नहीं कर सकता। भला ना हेत भी सारदा जिहड़ा भला मनुख है वह कदे भी दूसरे का हित जिहड़ा है वह अपने मन के विचों नहीं भी सकता। वह हमेशा दूसरे का हित करन दी ही सोचता है दूसरे का भला करन दी ही सोचता है पर बुरा कदे भी अपने मन के विचों बुराई जिहड़ी है वैर की भावना जिहड़ी है उसनों कदे भी भुलता नहीं है। आस ना पूजे दोहां दी दुरमत गुरमत अंत लिखाए सो कहते दोहां दी आस ही पूरी नहीं हुंदी। बुरा अंत तक दुरमत अते भला अंत तक गुरमत जिहड़ी है वह रखता है दोनों ही अलग अलग सुभा रखते हैं। बुरा अंत तक दुरमत अपने मन के विच रखता है ते भला अंत तक गुरमत को ही अपने मन के विच रखता है। भलिया बुरा ना हो वही सो भला जिहड़ा मनुख हुंदा है उसको बुरा किसी का हो ही नहीं पाउंदा ते जिहड़ा बुरा मनुख है वह चाह के भी किसी का भला जिहड़ा है वह नहीं कर सकता वह किसी का भला मनाउंदा ही नहीं है किसी का भला कर ही नहीं सकता। सो बिती हाण विखाणिया सखी सही सियाणे सिख सुनाए सो कहिंदे इह वर्तमान की जो भी गल है ये सारे वर्तमान के विच वरत रही है ਇਹ ਕਹਿੰਦੇ ਇਹ ਵਰਤਾਰਾ ਸਾਰੇ ਹੀ ਵਰਤਮਾਨ ਦੇ ਵਿੱਚ ਜਿਹੜਾ ਹੈ ਵਰਤ ਰਿਹਾ ਹੈ। ਜਿਹੜੀ ਗੱਲ ਵਰਤਮਾਨ ਦੇ ਵਿੱਚ ਵਰਤ ਰਹੀ ਹੈ ਉਸਨੂੰ ਸਿਆਣਿਆਂ ਨੇ ਖੋਲ੍ਹ ਕੇ ਸਾਡੇ ਸਾਹਮਣੇ ਰੱਖ ਦਿੱਤਾ ਹੈ। ਸਹੀ ਸਿਆਣੀ ਸਿੱਖ ਸੁਣਾਏ ਸਿਆਣਿਆਂ ਨੇ ਸਾਡੇ ਸਾਹਮਣੇ ਇਸ ਗੱਲ ਨੂੰ ਖੋਲ੍ਹ ਕੇ ਰੱਖ ਦਿੱਤਾ ਹੈ ਸਾਨੂੰ ਦੱਸ ਦਿੱਤਾ ਹੈ। ਕਹਿੰਦੇ ਕਿਉਂਕਿ ਜਿਹੜੇ ਸਿਆਣੇ ਹੁੰਦੇ ਹਨ ਉਹ ਇੱਕੋ ਹੀ ਮਤ ਉਹ ਹਮੇਸ਼ਾ ਸੁਣਾਉਂਦੇ ਹਨ ਜੋ ਸਿਆਣੀ ਮਤ ਹੀ ਹੁੰਦੀ ਹੈ। ਸੋ ਇਹ ਮਤ ਜਿਹੜੀ ਸਿਆਣੀ ਮਤ ਸੀ ਉਹ ਸਿਆਣਿਆਂ ਨੇ ਸਾਡੇ ਸਾਹਮਣੇ ਰੱਖ ਦਿੱਤੀ ਹੈ ਪਰ ਉਪਕਾਰ ਵਿਕਾਰ ਕਮਾਏ। ਕਹਿੰਦੇ ਸਿਧਾਂਤ ਇਹ ਹੈ ਕਿ ਭਲਾ ਪਰ ਉਪਕਾਰ ਅਤੇ ਬੁਰਾ ਹਮੇਸ਼ਾ ਹੀ ਪਾਪ ਜਿਹੜਾ ਹੈ ਕਮਾਉਂਦਾ ਹੈ ਵਿਕਾਰ ਪਾਪ ਕਮਾਉਂਦਾ ਹੈ। ਸੋ ਇਹ ਜਿਹੜਾ ਭਲਾ ਅਤੇ ਬੁਰਾ ਹੈ ਇਹ ਦੋਨੇ ਹੀ ਪ੍ਰਾਕਿਰਤਿਕ ਸੁਭਾਅ ਹਨ ਜਿਹੜੇ ਮਨੁੱਖ ਦੇ ਅੰਦਰ ਜਿਹੜੇ ਟਿਕੇ ਹੋਏ ਹਨ। ਜਿਹੜਾ ਭਲਾ ਮਨੁੱਖ ਹੈ ਉਸਦੇ ਅੰਦਰ ਪਾਣੀ ਦੀ ਲੀਕ ਵਾਂਗ ਕਦੇ ਵੀ ਬੁਰਾਈ ਨਹੀਂ ਟਿਕ ਪਾਉਂਦੀ ਅਤੇ ਜਿਹੜਾ ਮਤਲਬ ਉਹ ਦੂਸਰੇ ਦਾ ਭਲਾ ਹੀ ਕਰਦਾ ਹੈ ਉਸਦੇ ਅੰਦਰ ਕਦੇ ਵੀ ਕਹਿੰਦੇ ਮਤਲਬ ਜਿਹੜੀ ਪੱਥਰ 'ਤੇ ਲੀਕ ਜਿਹੜਾ ਬੁਰਾ ਮਨੁੱਖ ਹੈ ਉਸਦੇ ਅੰਦਰ ਪੱਥਰ 'ਤੇ ਲੀਕ ਵਾਂਗ ਬੁਰਾਈ ਸਦਾ ਟਿਕ ਕੇ ਜਿਹੜੀ ਹੈ ਬੈਠ ਜਾਂਦੀ ਹੈ। ਸੋ ਇਸੇ ਤਰ੍ਹਾਂ ਕਹਿੰਦੇ ਭਲਾ ਮਨੁੱਖ ਕਦੇ ਕਿਸੇ ਦਾ ਬੁਰਾ ਨਹੀਂ ਕਰ ਪਾਉਂਦਾ ਅਤੇ ਬੁਰਾ ਮਨੁੱਖ ਕਦੇ ਕਿਸੇ ਦਾ ਭਲਾ ਕਰ ਹੀ ਨਹੀਂ ਸਕਦਾ। ਸੋ ਇਹ ਦੋਨੇ ਪ੍ਰਾਕਿਰਤ ਸੁਭਾਅ ਹਨ ਜੋ ਹਮੇਸ਼ਾ ਤੋਂ ਹੀ ਬਣੇ ਆ ਰਹੇ ਹਨ। ਇਹ ਜਿਹੜੀ ਗੱਲ ਹੈ ਸਿਆਣਿਆਂ ਨੇ ਸਾਡੇ ਸਾਹਮਣੇ ਸਹੀ ਕਰਕੇ ਰੱਖ ਦਿੱਤੀ ਹੈ। ਸੋ ਇਹ ਸੀਗਾ ਜੀ ਸਾਡਾ ਪਹਿਲਾ ਸ਼ਬਦ ਭਲਾ ਬੁਰਾ ਪ੍ਰਾਕਿਰਤ ਸੁਭਾਅ। ਸੋ ਹੁਣ ਆਪਾਂ ਚੱਲਦੇ ਜੀ ਆਪਣੇ ਅਗਲੇ ਸ਼ਬਦ ਦੇ ਵੱਲ ਜਿਹੜਾ ਹੈ ਜਸ ਅਪ ਜਸ ਵਿੱਚ ਨਿਡਰ ਡਰਨਾ। ਮਤਲਬ ਕਿ ਜਿਹੜੇ ਮਨੁੱਖ ਭਲਾ ਮਤਲਬ ਬੁਰੇ ਮਨੁੱਖ ਹੁੰਦੇ ਹਨ ਉਹ ਜਸ ਜਾਂ ਅਪ ਜਸ ਤੋਂ ਡਰਦੇ ਹੀ ਨਹੀਂ ਹਨ। ਜਿਹੜਾ ਬੁਰਾ ਮਨੁੱਖ ਹੁੰਦਾ ਹੈ ਉਸਦੇ ਮਨ ਵਿੱਚ ਜਿਹੜੀ ਬੁਰਾਈ ਜਾਂ ਭਲਾਈ ਦਾ ਕੋਈ ਵੀ ਮਤਲਬ ਨਹੀਂ ਹੁੰਦਾ। ਸੋ ਇਹਦੇ ਵਿੱਚ ਜਿਹੜੀ ਹੈ ਕੀ ਗੱਲ ਕਰਨੀ ਹੈ ਕਹਿੰਦੇ ਭਰਾ ਭਲਾ ਬੁਰਾ ਭਲਾ ਬੁਰਾ ਸੰਸਾਰ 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 ਵਿੱਚ ਭਲਾ ਬੁਰਾ ਸੰਸਾਰ ਵਿੱਚ ਜੋ ਆਇਆ ਜੋ ਆਇਆ ਜੋ ਆਇਆ ਤਿਸ ਤਿਸ
उस
ने जमराज नूं वी जिहड़ा अपने वस विच कीता होया सी अते अधर्म रावण मन धरना ते कहिंदे जिहड़ा इह रावण सी जिसने जमराज नूं वी अपने काबू विच कीता होया सी उस दे मन विच वी पाप जिहड़ा है पैदा हो जाता है। उस दे मन विच पाप पैदा करन दा कारण ਇਹ ਨਹੀਂ ਸੀ ਕਿ ਉਸਦਾ ਖਾਤਮਾ ਮਤਲਬ ਉਸਦੀ ਮੌਤ ਹੋਣੀ ਸੀ। ਸੋ ਕਹਿੰਦੇ ਰਾਮ ਚੰਦਰ ਨਿਰਮਲ ਪੁਰਖ, ਰਾਮ ਚੰਦ ਜੋ ਕਿ ਬਹੁਤ ਹੀ ਨਿਰਮਲ ਪੁਰਖ ਸਨ, ਕਹਿੰਦੇ ਉਹ ਸਦਾ ਹੀ ਭਲੇ ਪੁਰਖ ਸਨ, ਸਾਰਿਆਂ ਦਾ ਭਲਾ ਹੀ ਕਰਦੇ ਸਨ ਅਤੇ ਇਸ ਉਹਨਾਂ ਦੀ ਇਸ ਭਲਾਈ ਦੇ ਕਾਰਨ, ਉਹਨਾਂ ਦੀ ਧਾਰਮਿਕ ਭਗਤੀ ਦੇ ਕਾਰਨ, ਉਹਨਾਂ ਦੀ ਇਸ ਭਲਾਈ ਦੇ ਕਾਰਨ ਹੀ ਕਹਿੰਦੇ ਫਿਰ ਉਹਨਾਂ ਦੇ ਪੈਰਾਂ ਦੇ ਨਾਲ ਲੱਗ ਕੇ ਪੱਥਰ ਵੀ ਡਰ ਗਏ ਸਨ। ਰਾਮ ਚੰਦ ਜੋ ਸਦਾ ਹੀ ਦੂਸਰੇ ਦੀ ਭਲਾਈ ਕਰਦੇ ਸਨ, ਜੋ ਸਦਾ ਹੀ ਧਾਰਮਿਕ ਰੀਤਾਂ ਜਿਹੜੀਆਂ ਸਨ ਕਰਦੇ ਸਨ, ਧਰਮ ਦੇ ਅਨੁਸਾਰ ਚੱਲਦੇ ਸਨ, ਨਿਮਰਤਾ ਦੇ ਧਾਰਨੀ ਸਨ, ਕਹਿੰਦੇ ਉਹਨਾਂ ਦੇ ਪੈਰਾਂ ਨਾਲ ਲੱਗ ਕੇ ਤਾਂ ਪੱਥਰ ਵੀ ਡਰ ਗਏ ਸਨ। ਬੁਰੇ ਘਰ ਰਾਵਣ ਗਾਇਆ ਕਾਲਕ ਟਿੱਕਾ ਪਰਤ ਪਰ ਤ੍ਰੈ ਕਰਨਾ। ਸੋ ਪਰ ਤ੍ਰੈ ਪਰ ਮਤਲਬ ਪਰਾਈ, ਤ੍ਰੈ ਮਤਲਬ ਔਰਤ, ਹਰਨਾ ਮਤਲਬ ਉਸਨੂੰ ਹਰ ਲੈਣਾ ਜਾਂ ਉਸਨੂੰ ਮਤਲਬ ਉਸਦਾ ਅਪਹਰਨ ਕਰ ਲੈਣਾ, ਠੀਕ ਹੈ। ਸੋ ਕਹਿੰਦੇ ਬੁਰਿਆਈ ਰਾਵਣ, ਹੁਣ ਰਾਮ ਚੰਦਰ ਜਿਨ੍ਹਾਂ ਦੀ ਉਹਨਾਂ ਨੇ ਚੰਗਿਆਈ ਦੱਸੀ ਹੈ ਅਤੇ ਰਾਵਣ ਜਿਹੜਾ ਕਿ ਬੁਰਾ ਹੈ, ਕਹਿੰਦੇ ਰਾਵਣ ਦਾ ਬੁਰਿਆਈ ਦੇ ਕਾਰਨ ਹੀ ਨਾਸ਼ ਹੋ ਗਿਆ ਸੀ। ਰਾਮਚੰਦ ਜੋ ਇੱਕ ਨਿਰਮਲ ਪੁਰਖ ਹਨ, ਧਾਰਮਿਕ ਪੁਰਖ ਹਨ, ਨੇਕ ਦਿਲ ਇਨਸਾਨ ਹਨ, ਸਾਰਿਆਂ ਦਾ ਭਲਾ ਕਰਦੇ ਹਨ ਅਤੇ ਦੂਸਰੇ ਪਾਸੇ ਰਾਵਣ ਜਿਸਨੇ ਬੁਰਾਈ ਕੀਤੀ ਸੀ, ਕਹਿੰਦੇ ਬੁਰਾਈ ਦੇ ਕਾਰਨ ਰਾਮ ਜਿਹੜਾ ਰਾਵਣ ਦਾ ਨਾਸ਼ ਹੋ ਗਿਆ ਸੀ। ਉਸਦੀ ਬੁਰਿਆਈ ਕੀ ਸੀ ਜੀ? ਉਸਦੀ ਬੁਰਿਆਈ ਇਹ ਹੀ ਸੀ ਕਿ ਉਹਨਾਂ ਨੇ ਸ਼੍ਰੀ ਰਾਮ ਚੰਦਰ ਦੀ ਪਤਨੀ ਸੀਤਾ ਨੂੰ ਹਰ ਲਿਆ ਸੀ, ਮਤਲਬ ਚੁਰਾ ਲਿਆ ਸੀ ਜਾਂ ਜਿਹੜਾ ਉਸਦਾ ਅਪਹਰਨ ਜਿਹੜਾ ਹੈ ਕਰ ਲਿਆ ਸੀ, ਉਸਨੂੰ ਹਰ ਲਿਆ ਸੀ। ਸੋ ਕਹਿੰਦੇ ਰਾਮਾਇਣ ਜੁਗ ਜੁਗ ਅਟਲ ਸੇ ਉਧਰੇ ਜੋ ਆਏ ਸ਼ਰਨਾ। ਸੋ ਕਹਿੰਦੇ ਰਾਮ ਚੰਦਰ ਜੀ ਦੀ ਕਥਾ, ਹੁਣ ਰਾਵਣ ਜਿਸਨੇ ਪਰਾਈ ਇਸਤਰੀ ਦਾ ਹਰਨ ਕੀਤਾ ਸੀ, ਇਹ ਜਿਹੜਾ ਕਾਲਕ ਦਾ ਟਿੱਕਾ ਉਸ ਦੇ ਮੱਥੇ 'ਤੇ ਲੱਗ ਗਿਆ ਸੀ। ਸੋ ਕਹਿੰਦੇ ਇਸ ਬੁਰਾਈ ਦੇ ਕਾਰਨ ਹੀ ਰਾਵਣ ਦਾ ਜਿਹੜਾ ਨਾਸ਼ ਹੈ ਉਹ ਹੋ ਗਿਆ ਸੀ। ਦੂਸਰੇ ਪਾਸੇ ਰਾਮ ਚੰਦਰ ਜੀ ਦੀ ਜਿਹੜੀ ਕਥਾ ਹੈ ਰਾਮਾਇਣ, ਉਹ ਯੁੱਗਾਂ ਯੁੱਗਾਂ ਤੱਕ ਕਹਿੰਦੇ ਅਟਲ ਹੈ ਅਤੇ ਇਹ ਤ੍ਰੇਤਾ ਤੋਂ ਲੈ ਕੇ, ਤ੍ਰੇਤਾ ਯੁੱਗ ਤੋਂ ਲੈ ਕੇ ਕਲਯੁੱਗ ਤੱਕ ਉਸੇ ਤਰ੍ਹਾਂ ਹੀ ਤੁਰੀ ਆ ਰਹੀ ਹੈ। ਰਾਮਾਇਣ ਦੀ ਕਥਾ, ਸ਼੍ਰੀ ਰਾਮ ਚੰਦਰ ਦੀ ਕਥਾ ਜੋ ਕਹਿੰਦੇ ਯੁੱਗੋ ਯੁੱਗ ਅਟਲ ਹੈ ਅਤੇ ਤ੍ਰੇਤਾ ਯੁੱਗ ਤੋਂ ਲੈ ਕੇ ਕਲਯੁੱਗ ਤੁਕ ਕਲਯੁੱਗ ਤੱਕ ਉਸੇ ਤਰ੍ਹਾਂ ਤੁਰੀ ਆ ਰਹੀ ਹੈ ਅਤੇ ਇਸ ਦਾ ਜਿਹੜੇ ਜਾਪ ਕਰਦੇ ਹਨ, ਕਹਿੰਦੇ ਗੱਲ ਕਿ ਇਸ ਮੁਕਤੀ ਦਾ ਸਾਧਨ ਵੀ ਬਣ ਚੁੱਕੀ ਹੈ। ਇਸ ਦਾ ਜੋ ਇਸ ਦੀ ਸ਼ਰਨ ਵਿੱਚ ਆਉਂਦੇ ਹਨ ਉਹਨਾਂ ਦੀ ਮੁਕਤੀ ਹੋ ਜਾਂਦੀ ਹੈ, ਜੋ ਸ਼੍ਰੀ ਰਾਮ ਦਾ ਨਾਮ ਲੈਂਦੇ ਹਨ ਉਹਨਾਂ ਦੀ ਮੁਕਤੀ ਹੋ ਜਾਂਦੀ ਹੈ। ਸੋ ਜਸ ਅਪ ਜਸ ਨਿਡਰ ਡਰਨਾ, ਕਹਿੰਦੇ ਪਰ ਸਭ ਤੋਂ ਜਿਹੜੇ ਆਕੀ ਮਨੁੱਖ ਹੁੰਦੇ ਹਨ, ਜੋ ਕਿਸੇ ਤੋਂ ਡਰਦੇ ਨਹੀਂ ਹਨ, ਫਿਰ ਉਹ ਸਦਾ ਹੀ ਸੜਦੇ ਰਹਿੰਦੇ ਹਨ, ਉਹਨਾਂ ਨੂੰ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਅਜਿਹੇ ਲੋਕ ਜਸ ਅਤੇ ਅਪਜਸ ਤੋਂ ਡਰਦੇ ਨਹੀਂ ਹਨ। ਸੋ ਉਹਨਾਂ ਨੂੰ ਜਸ ਅਤੇ ਅਪਜਸ ਦੀ ਕੋਈ ਪਰਵਾਹ ਨਹੀਂ ਹੁੰਦੀ। ਅਜਿਹੇ ਲੋਕ ਜੋ ਸਦਾ ਹੀ ਬੁਰਾਈ ਦਾ ਸਾਥ ਦਿੰਦੇ ਹਨ, ਉਹਨਾਂ ਨੂੰ ਫਿਰ ਜਸ ਅਪਜਸ ਦੀ ਜਿਹੜੀ ਹੈ ਮਤਲਬ ਉਸ ਤੋਂ ਡਰਨਾ ਨਹੀਂ ਆਉਂਦਾ, ਉਹ ਇਸ ਤੋਂ ਡਰਦੇ ਨਹੀਂ ਹਨ। ਸੋ ਇਸ ਕਰਕੇ ਸਾਡਾ ਦੂਸਰਾ ਸ਼ਬਦ ਜਸ ਦਾ ਅਪਜਸ ਨਿਡਰ ਡਰਨਾ। ਸੋ ਸਾਡਾ ਸਿਰਫ ਅਤੇ ਸਿਰਫ ਇੱਕ ਹੀ ਸ਼ਬਦ ਬਾਕੀ ਹੈ ਜੋ ਕਿ ਸੇਮ ਇਸ ਸ਼ਬਦ ਦੇ ਨਾਲ ਮਿਲਦਾ ਜੁਲਦਾ ਹੀ ਹੈ, ਜਿਸਦੇ ਵਿੱਚ ਉਹਨਾਂ ਨੇ ਰਾਵਣ ਦੀ ਕਹਾਣੀ ਦਾ ਵਰਣਨ ਹੀ ਕੀਤਾ ਹੈ ਕਿ ਅਪਜਸ ਲੈ ਦੁਮਤ ਵੱਡੇ ਬੁਰਿਆਈ। ਜਿਹੜੇ ਲੋਕ ਆ ਮਤਲਬ ਅਪਜਸ ਜਿੰਨਾ ਦਾ ਹੁੰਦਾ ਹੈ
ਉਹਨਾਂ ਨੂੰ ਬੁਰਿਆਈ ਹੀ ਮਿਲਦੀ ਹੈ। ਜੋ ਲੋਕ ਬੁਰੇ ਕੰਮ ਕਰਦੇ ਹਨ ਉਹਨਾਂ ਨੂੰ ਬੁਰਿਆਈ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਜਿਹੜਾ ਰਾਵਣ ਹੈ, ਕਹਿੰਦੇ ਸੋਏ ਲੰਕਾ ਵੱਡਾ ਗੁੜ ਖਰਾ ਸੁੰਦ ਜੇਵਰੀ ਖਾਏ। ਸੋ ਜਿਹੜਾ ਰਾਵਣ ਹੈ ਉਹ ਕਹਿੰਦੇ ਉਸਦੇ ਕੋਲ ਸੋਨੇ ਦੀ ਲੰਕਾ ਸੀ, ਸੋਨੇ ਦੀ ਲੰਕਾ ਦਾ ਵੱਡਾ ਕਿਲਾ ਸੀ, ਅਤੇ ਉਹ ਜਿਹੜੀ ਲੰਕਾ ਸੀ ਉਹ ਉਸਦੇ ਆਲੇ ਦੁਆਲੇ ਖਾਰੇ ਸਮੁੰਦਰ ਦੀ ਜਿਹੜੀ ਉਹ ਖਾਈ ਸੀ, ਉਸਦੇ ਆਲੇ ਦੁਆਲੇ ਪਾਣੀ ਸੀ, ਅਤੇ ਵਿਚਾਰੇ ਸੋਨੇ ਦੀ ਲੰਕਾ ਜਿਹੜੀ ਸੀ ਰਾਵਣ ਦੀ ਸੀ। ਅਤੇ ਰਾਵਣ ਕਹਿੰਦੇ ਜਿਸਦੇ 1 ਲੱਖ ਪੁੱਤਰ ਅਤੇ 1.25 ਲੱਖ ਪੋਤਰੇ ਸਨ। ਸੋ ਕੁੰਭਕਰਨ ਉਸਦਾ ਭਰਾ ਸੀ ਅਤੇ ਜਿਹੜਾ ਮਹਿਰਾਵਣ, ਮਹਿਰਾਵਣ ਉਸਦੇ ਮਾਸੀ ਦਾ ਪੁੱਤਰ ਸੀ। ਸੋ ਕਹਿੰਦੇ ਹਵਾ ਨਿਤ ਉਸ ਰਾਵਣ ਦੇ ਘਰ ਦੇ ਵਿੱਚ ਆ ਕੇ ਝਾੜੂ ਦਿੰਦੀ ਸੀ, ਅਤੇ ਜਿਹੜੀ ਇੰਦਰ ਜ਼ੋਰ, ਮਤਲਬ ਇੰਦਰ ਦੇ ਉੱਤੇ ਉਸਦਾ ਇੰਨਾ ਜ਼ੋਰ ਸੀ ਕਿ ਉਸਦੇ ਪਾਣੀ ਭਰਦਾ ਸੀ। ਕੁਦਰਤੀ ਤਾਕਤਾਂ 'ਤੇ ਉਸਦਾ ਕਾਬੂ ਪਾਇਆ ਹੋਇਆ ਸੀ। ਅਗਨੀ ਉਸਦੀ ਰਸੋਈ ਦੇ ਵਿੱਚ ਜਿਹੜਾ ਭੋਜਨ ਬਣਾਉਣ ਦਾ ਕੰਮ ਕਰਦੀ ਸੀ। ਸੂਰਜ ਚੰਦ ਉਸਦੇ ਦਰਵਾਜ਼ਿਆਂ ਦੇ ਉੱਤੇ ਜਗਦੇ ਹੋਏ ਦੀਵੇ ਸਨ। ਸੋ ਕਈ ਲੋਕ, ਕਈ ਦਲ ਉਸਦੀਆਂ ਵੱਡੀਆਂ ਵੱਡੀਆਂ ਫੌਜਾਂ ਦੇ ਸਨ। ਕਹਿੰਦੇ ਉਸਦੇ ਕੋਲ ਜਿਹੜਾ ਮਜ਼ਦੂਰ ਜਿਹੜਾ ਸੀ ਇਲਾਕਾ ਸੀ ਉਪਜਾਊ ਸੀ, ਅਤੇ ਸ਼ਿਵ ਦੀ ਸੇਵਾ ਕਰਨ ਦੇ ਕਰਕੇ ਹੀ ਦੇਵਤੇ ਅਤੇ ਦੈਤ ਸਦਾ ਹੀ ਉਸਦੀ ਸ਼ਰਨ ਵਿੱਚ ਰਹਿੰਦੇ ਸਨ। ਪਰ ਖੋਟੀ ਮਤ ਦੇ ਕਾਰਨ ਹੀ, ਖੋਟੀ ਮਤ ਵਾਲੇ ਰਾਵਣ ਨੇ ਬੁਰਿਆਈ ਖੱਟ ਲਈ ਸੀ। ਅਰਥਾਤ ਇੱਕ ਸਿਰਫ ਅਤੇ ਸਿਰਫ ਇੱਕੋ ਬੁਰਿਆਈ ਦੇ ਕਾਰਨ ਕਿ ਪਰਾਈ ਇਸਤਰੀ ਦਾ ਹਰਣ ਕਰਨ ਦੇ ਕਾਰਨ ਹੀ ਉਸਨੂੰ ਜਿਹੜੀ ਮਤਲਬ ਅਪਜਸ ਦੀ ਪ੍ਰਾਪਤੀ ਹੋਈ ਸੀ, ਅਤੇ ਜਿਸਦੇ ਕਾਰਨ ਉਸਦਾ ਨਾਸ਼ ਜਿਹੜਾ ਹੋ ਗਿਆ ਸੀ। ਸੋ ਇਹ ਸੀਗਾ ਜੀ ਸਾਡਾ ਅੰਤਿਮ ਸ਼ਬਦ ਜਿਹੜਾ ਭਾਈ ਗੁਰਦਾਸ ਜੀ ਦਾ, ਜਾਂ ਅਪਜਸ ਲੈ ਦੁਰਮਤ ਵਡਿਆਈ, ਜਿਹੜਾ ਇਹਦੇ ਨਾਲ ਮਿਲਦਾ ਜੁਲਦਾ ਸੀ, ਮਤਲਬ ਜਸ ਅਪਜਸ ਵਿੱਚ ਨਿਡਰ ਕਰਨਾ। ਸੋ ਅੱਜ ਸਾਡਾ ਇੱਥੇ ਭਾਈ ਗੁਰਦਾਸ ਜੀ ਖਤਮ ਹੁੰਦੇ ਹਨ। ਸੋ ਕੱਲ੍ਹ ਨੂੰ ਅਸੀਂ ਜਿਹੜੀ ਮਤਲਬ ਤੁਹਾਡੀ ਅਗਲੀ ਕਲਾਸ, ਜਿਹੜੀ ਕਲਾਸ ਆ ਉਸ ਦੇ ਵਿੱਚ ਆਪਾਂ ਜਿਹੜਾ ਸਾਡਾ ਅਗਲਾ ਕਵੀ ਹੈ ਸ਼ਾਹ ਹੁਸੈਨ ਜੀ, ਉਹਨਾਂ ਨੂੰ ਲੈ ਕੇ ਆਵਾਂਗੇ। ਇਹਨਾਂ ਦੇ ਕੁਝ ਸ਼ਾਹ ਹੁਸੈਨ ਜੀ ਦੀਆਂ ਥੋੜ੍ਹੀਆਂ ਜਿਹੀਆਂ ਰਚਨਾਵਾਂ ਹਨ ਜਿਹੜੀਆਂ ਆਪਾਂ ਅਗਲੀ ਕਲਾਸ ਦੇ ਵਿੱਚ ਕਰਾਂਗੇ। ਸੋ ਹੁਣ ਤੁਹਾਡਾ ਇੱਕੋ ਇੱਕ ਫਰਜ਼ ਹੈ ਜੀ ਕਿ ਆਪਣੀ ਜਿਹੜੀ ਨਿਰੰਤਰ ਕਲਾਸਾਂ ਚੱਲ ਰਹੀਆਂ ਹਨ ਉਹਨਾਂ ਕਲਾਸਾਂ ਦੇ ਵਿੱਚ ਜੋ ਵੀ ਤੁਹਾਨੂੰ ਕਰਾਇਆ ਜਾਂਦਾ ਹੈ ਉਸਦਾ ਸਾਰ ਕੇਂਦਰੀ ਭਾਵ ਆਪਣੀ ਕਾਪੀਆਂ ਦੇ ਵਿੱਚ ਨੋਟ ਜ਼ਰੂਰ ਕਰਕੇ ਰੱਖਿਆ ਕਰੋ। ਸੋ ਅੱਜ ਦੀ ਕਲਾਸ ਆਪਾਂ ਇੱਥੇ ਸਮਾਪਤ ਕਰਾਂਗੇ। ਧੰਨਵਾਦ ਜੀ।